ਅਸਲਾਮ ਵਾਲੇਕਮ ਦੋਸਤੋ, ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਸਾਜਿਦ ਵਿਰਕ। ਤੁਸੀਂ ਵੇਖ ਰਹੇ ਜੀ ਯੂਟਿਊਬ ਚੈਨਲ ਮੇਰਾ ਸਾਹੀਵਾਲ ਟੀਵੀ। ਜਿਵੇਂ ਕਿ ਵੀਰ ਦੋਸਤ ਜਾਣਦੇ ਨੇ, ਅਸੀਂ ਵੀਰਾਂ ਵਾਸਤੇ ਹਰ ਰੋਜ਼ ਅੱਛੇ ਅਤੇ ਖੂਬਸੂਰਤ ਜਾਨਵਰ ਲੈ ਕੇ ਹਾਜ਼ਰ ਹੋਈਦਾ ਰੋਜ਼ ਦੀ ਨਿਸਬਤ। ਅੱਜ ਫਿਰ ਬੜੇ ਖੂਬਸੂਰਤ ਅਤੇ ਪਿਆਰੇ ਜਾਨਵਰ ਲੈ ਕੇ ਆਏ ਹਾਂ। ਉਮੀਦ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਵੀ ਪਸੰਦ ਆਏਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰਨਾ ਕਦੀ ਨਾ ਭੁੱਲੋ, ਨਾਲ ਹੀ ਲੱਗੇ ਬੈੱਲ ਆਈਕਨ ਨੂੰ ਕਰੋ ਪ੍ਰੈਸ, ਤਾਂ ਕਿ ਸਾਡੀ ਨਹੀਂ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਬਾਅਦ ਤੁਹਾਡੇ ਤੱਕ ਪਹੁੰਚਣ। ਅੱਜ ਅਸੀਂ ਜਾਨਵਰ ਲੈ ਕੇ ਆਏ ਹਾਂ, ਦੋ ਸਾਫ ਵਿਰਕ ਦੀ ਡੇਅਰੀ 'ਚ ਪਹੁੰਚੇ ਹੈ। ਪਹਿਲਾਂ ਦੋ ਵਹਿੜਾਂ ਲੈ ਕੇ ਆਏ ਹਾਂ, ਵਿੱਚੇ ਚੁਆਈ ਕਰਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਜਾਨਵਰ ਨੰਬਰ 1 ਵਿਖਾਉਣੇ ਹੈ। ਇਹਨੂੰ ਛੱਡੀ, ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ, ਚੁਆਈ ਵਿੱਚੇ ਕਰਾਵਾਂਗੇ। ਆਹ ਜੀ ਜਾਨਵਰ ਨੰਬਰ 1 ਪਹਿਲਾਂ ਵਹਿੜ ਜੇ, ਹਵਾਨੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਹੈ। ਮਸਕ ਜਿੱਡਾ ਹਵਾਨਾ, ਤਿੰਨ ਤਿੰਨ ਚਾਰ ਚਾਰ ਇੰਚ ਪੰਟਾਂ 'ਚੋਂ ਬਾਹਰ ਕੱਢੀ ਫਿਰਦੀ ਵਹਿੜ, ਮੋਠ ਪਰ ਥਾਨ ਪਾਵਰ ਵਾਲਾ ਲੱਗਾ ਹੈ। ਸਿਰੋਂ ਘੋਨੀ ਜੇ, ਬਾਕੀ ਗੱਲਾਂ ਬਾਤਾਂ ਮਾਲਕਾਂ ਨਾਲ ਕਰਾਂਗੇ। ਦੁੱਧ ਕਿੰਨਾ ਹੈ ਉਹ ਸਭ ਕੁਝ ਸਾਹਮਣੇ ਆ ਜਾਏਗਾ। ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਵੇਖੋ। ਨਮਸਕਾਰ, ਫਿਰ ਬਾਅਦ 'ਚ ਵੀਰ ਫੋਨ ਕਰਕੇ ਪੁੱਛਦੇ ਨੇ ਦੁੱਧ ਕਿੰਨਾ ਹੋਇਆ, ਕਿਹੜੀ ਨਸਲ ਹੈ। ਇਸੇ ਤਰ੍ਹਾਂ ਵੀਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੀ ਵੀਡੀਓ ਲਾਜ਼ਮੀ ਵੇਖੋ। ਇਹ ਜਾਨਵਰ ਨੰਬਰ 1 ਜੇ, ਸਿਰੋਂ ਘੋਨੀ ਜੇ, ਮਾਸ਼ਾਅੱਲਾ ਬੜਾ ਹੀ ਖੂਬਸੂਰਤ ਅਤੇ ਪਿਆਰਾ ਜਾਨਵਰ। ਥਣਾਂ ਦੀ ਤੁਸੀਂ ਵੰਡ ਵੇਖ ਸਕਦੇ ਜੇ, ਹਵਾਨੇ ਦੀ ਕੁਆਲਿਟੀ ਤੁਸੀਂ ਵੇਖ ਲਓ। ਮੁਸ਼ਕ ਜਿੱਡਾ ਹਵਾਨਾ, ਚਾਰ ਚਾਰ ਇੰਚ ਪੱਟਾਂ 'ਚੋਂ ਬਾਹਰ ਕੱਢੀ ਖਲੋਤੀ ਹੈ। ਪਹਿਲਾਂ ਵੈੜ ਜੇ, ਜਿਸਮ ਬੜਾ ਪਿਆਰਾ, ਖੁੱਡੇ ਵੇਖ ਲਓ ਫੁੱਟ ਫੁੱਟ ਦੇ, ਕੱਦ ਕਾਠ ਵੈੜ ਕੋਲ ਪੂਰਾ, ਨਸਲ ਜ਼ਾਤ ਵੈੜ ਦੀ ਚੰਗੀ, ਫੁੱਲ ਕਰਾਸਾਂ 'ਚ ਆਉਂਦੀ ਹੈ। ਲੈਸਲ ਸਾਹਿਬ ਉੱਥੇ ਇਹ ਜੀ ਜਾਨਵਰ ਨੰਬਰ 1, ਮਾਸ਼ਾਅੱਲਾ ਹਾਥੀ ਤਰ੍ਹਾਂ ਜਿਸਮ ਹੈ। ਇਹ ਜਾਨਵਰ ਨੰਬਰ 1 ਜੇ, ਜਾਨਵਰ ਨੰਬਰ 2, ਇਹ ਵੀ ਪਹਿਲਾਂ ਵੈੜ ਜੇ, ਕੱਦ ਕਾਠ ਬੜਾ ਵੈੜ ਦਾ, ਨਸਲ ਜ਼ਾਤ ਵੈੜ ਦੀ ਚੰਗੀ ਹੈ। ਥੱਬਿਆਂ ਦੇ ਹਵਾਨੇ, ਬੜਾ ਸੋਹਣਾ ਲਿਬਾਸ ਲੱਗਾ ਹੋਇਆ ਥੱਲੇ। ਮੁਸ਼ਕ ਜਿੱਡਾ ਹਵਾਨਾ, ਇਹ ਵੀ ਤਾਜ਼ਾ ਸੂਈ ਹੈ, ਪਹਿਲਾਂ ਵੈੜ ਜੇ। ਇਹਨਾਂ ਦੀ ਚੁਆਈ ਕਰਾਵਾਂਗੇ ਵਿੱਚੇ, ਦੋ ਜਾਨਵਰਾਂ ਦੀ ਚੁਆਈ ਵਿੱਚੇ ਕਰਾਵਾਂਗੇ ਲਾਈਵ। ਜਿੰਨਾ ਵੀ ਦੁੱਧ ਹੋਇਆ ਵੀਰਾਂ ਦੇ ਸਾਹਮਣੇ ਆ ਜਾਣਗੇ, ਬਾਕੀ ਗੱਲਬਾਤ ਐਂਡ 'ਤੇ ਮਾਲਕਾਂ ਨੂੰ ਪੁੱਛਾਂਗੇ ਇਹਨਾਂ ਦੀ, ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਅਤੇ ਇਨਸ਼ਾਅੱਲਾ ਤੁਹਾਡਾ ਵੀ ਤੁਹਾਡੇ ਵਾਸਤੇ ਜਾਨਵਰ ਹਮੇਸ਼ਾ ਲੱਭ ਲੱਭ ਕੇ ਲੈ ਕੇ ਆਉਂਦਾ, ਜਿਹੜੇ ਸੋਲਾ ਆਨੇ ਹੋਣ, ਕੁਆਲਿਟੀ ਵੱਲੋਂ ਵੀ ਪੂਰੇ ਹੋਣ, ਰੇਟ ਵੀ ਮੁਨਾਸਿਬ ਹੋਵੇ। ਇਹ ਜਾਨਵਰ ਨੰਬਰ 2 ਜੇ, ਸਭ ਕੁਛ ਕੈਮਰੇ ਦੀ ਨਜ਼ਰ ਦੇ ਸਾਹਮਣੇ, ਕੋਈ ਚੀਜ਼ ਵੀ ਤੁਹਾਡੇ ਤੋਂ ਓਝਲ ਨਹੀਂ। ਸਭ ਲਓ ਚੁਆਈ, ਚੁਆਈ ਵੀਰਾਂ ਦੇ ਸਾਹਮਣੇ ਕਰਾਉਣ ਲੱਗੇ ਜੀ। ਆਹ ਜਾਨਵਰ ਨੰਬਰ 1 ਜੇ, ਇਹ ਜਾਨਵਰ ਨੰਬਰ 2, ਵਿੱਚੇ ਕਰਾਵਾਂਗੇ ਚੁਆਈ। ਜਿੰਨਾ ਵੀ ਦੁੱਧ ਹੈ ਵੀਰਾਂ ਦੇ ਸਾਹਮਣੇ ਆ ਜਾਣਗੇ। ਜਾਨਵਰ ਮਾਸ਼ਾਅੱਲਾ ਦੋਵੇਂ ਖੂਬਸੂਰਤ ਨੇ, ਲਾਜਵਾਬ ਹੀਰੇ ਨੇ। ਮਾਸ਼ਾਅੱਲਾ ਜੀ, ਥੱਬਿਆਂ ਦੇ ਹਵਾਨੇ, ਦੋ ਦੋ ਫੁੱਟ ਲੱਤਾਂ ਚੌੜੇ ਕਰ ਸੁੱਤੇ ਜਾਨਵਰ। ਇਹ ਜਾਨਵਰ ਹੁੰਦੇ ਨੇ ਦੁੱਧ ਦੇ ਨਾਲ, ਤਿੰਨ ਤਿੰਨ ਟਾਈਮ ਚੁਆਈ ਕਰਨ ਵਾਲੇ ਜਾਨਵਰ ਨੇ ਮਾਸ਼ਾਅੱਲਾ ਦੋਵੇਂ।
ਬਾਲਟੀ ਖਾ ਦਿਓ ਨਾ ਪਹਿਲਾਂ, ਬਾਲਟੀ ਖਾਲੀ ਕਰ, ਠੀਕ ਹੈ ਜੀ। ਚਲੋ ਠੀਕ ਹੋ ਗਿਆ, ਇਹ ਦੋਵੇਂ ਪਹਿਲੇ ਨਾਲ ਵਹਿੜਾ ਨੇ, ਚਵਾਈ ਸ਼ੁਰੂ ਹੋ ਗਈ ਹੈ। ਹੁਣ ਤੁਹਾਨੂੰ ਇੱਕ ਜਾਨਵਰ ਦੀ ਚਵਾਈ ਖਾ ਦਿੰਦੇ, ਥਣਾ ਨੂੰ ਥੱਲੀ ਕਰਵਾ ਦਿੰਦੇ ਹਾਂ। ਇਹ ਜਾਨਵਰ ਨੂੰ ਰੁਕਣੀ ਚਵਾਈ ਜੀ, ਗੰਦੇ ਵਾਲੀ ਕੋਈ ਛੱਟਾ ਨਹੀਂ, ਕੋਈ ਪੁਆੜ ਨਹੀਂ। ਉਹਦਾ ਕਰਾਸ ਵਿੱਚ ਹੋ ਜੀ, ਕੋਈ ਇੱਕ ਘਰ ਕੱਢ ਨੂੰ ਮਾਸ਼ਾ ਅੱਲਾ 16 ਨੇ ਚਵਾਈ ਸਭ ਚੌਂ ਦੀ ਕੱਢ, ਚੌਂ ਦੀ ਕੱਢ, ਅਗਲੇ ਵੀ ਕੱਢ, ਠੀਕ ਹੈ ਪਹਿਲੇ ਸਾਈਡ ਦੇ, ਓਕੇ। ਉਲਟੀ ਕਰੀ ਬਾਲ ਬਾਲਟੀ, ਠੀਕ ਹੈ ਜੀ। ਇੱਕ ਬਾਲਟੀ ਖੋਲੋ ਕਿ ਜਾਨਵਰ ਨੰਬਰ ਇੱਕ ਦੀ, ਠੀਕ ਹੈ। Thank you.
ਚੱਲ ਜਾਨਵਰ ਨੰਬਰ 2 ਦੀ ਬਾਲਟੀ ਹੋ ਗਈ ਆਪਣੀ। ਜਾਨਵਰ ਨੰਬਰ 1 ਦੀ ਚਵਾਈ ਹੋ ਗਈ, ਬੱਚੇ ਜੋਗਾ ਦੁੱਧ ਛੱਡਿਆ ਹੋਇਆ। Thank you.
ਉਹਦੀ ਚਨਾਟ ਦੇ ਬੱਚਾ ਜਾਨਵਰ ਨੰਬਰ 2 ਦੀ ਚੁਆਈ ਹੋ ਗਈ ਜੀ। ਡੱਬਾ ਫੜਿਆ ਜੀ, ਗੇਮ ਫੜਿਆ ਜੀ। ਸਾਫ ਲਿਓ ਦੂਸਰੇ ਜਾਨਵਰ ਨੰਬਰ 1 ਦਾ ਕਰੀ ਮੇਜਰ ਕਰਨਾ ਪੈਂਦਾ ਆਪਾਂ ਨੂੰ। ਆ ਕਰਨ ਪਿਆ ਜਾਨਵਰ ਨੰਬਰ 1 ਦੀ ਸਾਢੇ ਦਸ ਕਿਲੋ ਜਾਨਵਰ ਨੰਬਰ 1 ਦਾ। ਜਾਨਵਰ ਨੰਬਰ 2 ਜਾਨਵਰ ਵੇਖ ਲਏ, ਚੁਆਈ ਵੇਖ ਲਈਏ, ਹੁਣ ਮਜ਼ੀਦ ਗੱਲਬਾਤ ਕਰਦੇ ਹਾਂ ਆਪਾਂ।
ਅਸਲਾਮ ਵਾਲੇਕੁਮ ਸਾਹਿਬ ਭਾਈ ਕੀ ਹਾਲ ਨੇ? ਅਲਹਮਦੁਲਿਲਾਹ ਤੁਸੀਂ ਤਾਂ ਸੇ ਤਾਂ ਠੀਕ ਨੇ ਜੀ। ਅੱਛਾ ਜੀ, ਆਪਾਂ ਚੁਆਈ ਵੇਖ ਲਈ, ਦੁੱਧ ਅੰਦਾਜ਼ਾ ਹੋ ਗਿਆ ਕਿ ਜਾਨਵਰ ਨੰਬਰ 1 ਹੈ। ਉਹ ਵੀਰਾਂ ਨੂੰ ਇੱਕ ਦਫਾ ਦੱਸ ਦਿਓ ਵੀ ਕਿੰਨਵੇਂ ਸੂਏ ਆ ਉਹ ਭਾਈ। ਇਹ ਵੈਰ ਜਿਹੜੀ ਇੱਕ ਨੰਬਰ ਜਿਹੜਾ ਜਾਨਵਰ ਹੈ, ਇੱਕ ਨੰਬਰ ਜਾਨਵਰ ਹੈ ਨਾ, ਉਹ ਦੂਸਰੇ ਸੂਏ। ਇੱਕ ਨੰਬਰ ਜਾਨਵਰ ਦੂਸਰੇ ਸੂਏ, ਠੀਕ ਹੋ। ਜਿਹੜੀ ਇਹ ਵੈਰ ਹੈ 2 ਨੰਬਰ ਜੀ, ਇਹ ਮੂੰਹ ਜੋ ਛਿਗੀ ਹੈ ਪਹਿਲਾ ਵਾਰ, ਠੀਕ ਹੋ। ਜਾਨਵਰ ਨੰਬਰ 2 ਪਹਿਲਾ ਵਾਰ ਮੂੰਹ 'ਚ 6 ਦੰਦ, ਤੇ ਪਹਿਲੇ ਦੇ ਉਸ ਦੇ ਕਿੰਨੇ ਦੰਦ ਨੇ ਮੂੰਹ 'ਚ? ਉਹ ਪੂਰੀ ਹੈ ਮੂੰਹ, ਉਹ ਮੂੰਹ 'ਚ ਪੂਰੀ ਹੈ। ਤੇ ਉਹ ਪਹਿਲੇ ਜਾਨਵਰ ਨੰਬਰ ਥੱਲੇ ਕੀ ਹੈ, ਬੱਚਾ ਕੀ ਹੈ? ਪਹਿਲੇ ਜਾਨਵਰ ਥੱਲੇ ਉਹ ਬੱਚੀ ਹੈ, ਠੀਕ ਹੋ ਗਿਆ ਜੀ। ਬੱਚੀ ਜਾਨਵਰ ਨੰਬਰ 2 ਥੱਲੇ ਦੋ ਥੱਲੇ ਉਹ ਬੱਚਾ, ਇਹ ਬੱਚਾ ਜੀ। ਅੱਛਾ, ਆਪਾਂ ਹੁਣ ਭਾਈ ਸਾਹਿਬ ਜਿਹੜਾ ਜਾਨਵਰ ਨੰਬਰ 1 ਦਾ ਟਾਈਮ ਤੋਂ ਟਾਈਮ ਕਿੰਨਾ ਦੁੱਧ ਚਵਾ ਸਕਦੇ ਹਾਂ? ਭਾਈ ਜਾਨ, ਜਿਹੜਾ ਵੀ ਦੋਸਤ ਆਵੇਗਾ 2 ਦਿਨ ਆਪਣੇ ਕੋਲ ਰਹੇ, ਆਪਦੀ ਤਸੱਲੀ ਕਰਕੇ 28 ਸਿਰ ਤੋਂ ਦੋਨਾਂ ਬਣਾ ਦੇ। 28 ਸਿਰ, ਹਾਂਜੀ। ਅੱਜ 10.5 ਕਿਲੋ ਆਇਆ, ਅੱਜ 10.5 ਕਿਲੋ ਆਇਆ ਸੀ ਨਾ, ਕੋਈ ਟਾਈਮ ਦਾ ਵੀ ਫਰਕ ਆ ਗਿਆ ਜੀ ਜੀ, ਠੀਕ ਹੈ। ਕੁਛ ਮੁਲਾਜ਼ਮ ਨੇ ਚੁਈਆਂ, ਜਿਹੜਾ ਯਾਨੀ ਕਿ ਬੱਚਾ ਚੁੰਗਿਆ ਸੀਗਾ ਤੇ ਬੱਚਾ ਚੁੰਗਿਆ ਸੀਗਾ, ਇਸ ਲਈ ਫਿਰ ਤੁਸੀਂ ਆਏ, ਮੈਂ ਕਿਹਾ ਚਲੋ ਵੀਡੀਓ ਪਾ ਲਓ, ਠੀਕ ਹੋ ਗਿਆ ਜੀ। ਹਾਂ, ਦੁਬਾਰਾ ਦੱਸ, ਕਿੰਨਾ ਚਵਾ ਸਕਦੇ ਆਪਾਂ 2 ਟਾਈਮ? 28 ਸਿਰ ਉਸ ਤਰ੍ਹਾਂ ਦਾ ਚਵਾ ਸਕਦੇ, 28 ਸਿਰ ਇਹਦਾ ਜੀ ਗਰੰਟੀ ਨਾਲ ਜੀ, ਇਹਨਾਂ 26 ਸਿਰ, 26 ਸਿਰ 2 ਟਾਈਮ। ਕੋਈ ਵੀ ਦੋਸਤ ਆਵੇ 2 ਟਾਈਮ ਆਪਾਂ ਚਵਾ ਕੇ ਦੇਵਾਂਗੇ, 2 ਟਾਈਮ, ਟਾਈਮ ਤੋਂ ਟਾਈਮ, ਟਾਈਮ ਤੋਂ ਟਾਈਮ। ਅੱਛਾ, ਠੀਕ ਹੋ ਗਿਆ। 12 ਘੰਟੇ ਦੇ ਵਿੱਚ ਯਾਨੀ ਕਿ 24 ਘੰਟੇ ਚਵਾਈ ਦੇਵਾਂਗੇ ਆਪਾਂ, ਉਹਨਾਂ ਦਾ 28 ਸਿਰ, ਇਹਨਾਂ 26 ਸਿਰ। ਚਵਾਈ 3 ਟਾਈਮ ਕਰਦੇ ਜੀ ਕਿ 2 ਟਾਈਮ ਕਰਦੇ ਜੀ? ਨਹੀਂ, 2 ਟਾਈਮ ਹੀ ਕਰੀਦੀ ਹੈ ਜ਼ਿਆਦਾਤਰ, ਤੇ ਅੱਜ ਉਸ ਨਾਲ 3 ਟਾਈਮ ਵਗਰੀ ਹੋ ਗਈ ਹੈ। ਠੀਕ ਹੋ ਗਿਆ। 55 ਕਿਲੋ ਦੁੱਧ ਬਣਦਾ ਪਿਆ ਦੋੜ ਦਿੱਤਾ, ਦੋ ਗਾਵਾਂ ਦਾ 55 ਲੀਟਰ ਬਣੇ ਜਾਂ ਆਪਾਂ ਨਾ ਡੇਢ ਯਾਨੀ ਕਿ ਡੇਢ ਮਨ ਦੁੱਧ ਬਣਾ ਦੇਵਾਂਗੇ। ਦੋ ਗਾਵਾਂ ਦਾ ਡੇਢ ਮਨ ਦੁੱਧ, 60 ਕਿਲੋ ਦੁੱਧ ਬਣਾਉਂਗੇ। ਨਹੀਂ, ਉਸ ਤਰ੍ਹਾਂ 60 ਬਣਦਾ, ਲੇਕਿਨ ਆਪਾਂ ਨਾ ਦੋ ਗਾਵਾਂ ਦਾ 50 ਲੀਟਰ ਦੁੱਧ ਬਣਾ ਦੇਵਾਂਗੇ, ਠੀਕ ਹੋ ਗਿਆ। ਅੱਛਾ, ਹੁਣ ਦੋਵਾਂ ਗਾਵਾਂ ਦਾ ਪਿਆਰ ਮੁਹੱਬਤ ਵਾਲਾ ਮੁੱਲ ਕੀ, ਦੋਵਾਂ ਦਾ ਇਕੱਠਾ ਕੋਈ ਲੈਣਾ ਚਾਹੇ ਪਿਆਰ ਮੁਹੱਬਤ ਫੁੱਲ ਕਰਕੇ ਰਹਿਤ ਕਰਕੇ? ਇਹਨਾਂ ਦੋਵਾਂ ਦਾ ਭਾਈ ਜਾਨ ਮੁੱਲ ਕਰਾਉਂ, ਦੋਵੇਂ ਦਾ 9 ਲੱਖ ਹੈ, ਬਾਕੀ ਸਾਡੇ ਪਿਆਰ ਵਾਲਾ ਮੁੱਲ ਦੱਸੋ, 8.5 ਲੱਖ, 8.5 ਲੱਖ। ਤੇ ਜਾਨਵਰ ਨੰਬਰ 1 ਦਾ ਜੇ ਕੋਈ ਲਹਿਦਾ ਲੈਣਾ ਚਾਹੇ, ਜਾਨਵਰ ਨੰਬਰ 1 ਦਾ 4.5 ਲੱਖ, 4.5 ਲੱਖ। ਇਹ ਜਿਹੜੀ ਮੂੰਹ ਜੀ ਸੀਗੀ ਪਹਿਲੇ ਮੈਂ, ਇਹਨਾਂ 4 ਲੱਖ, ਇਹਨਾਂ 'ਚ ਕੋਈ ਗੁੰਜਾਇਸ਼ ਹੈਗੀ ਹੈ? ਗੁੰਜਾਇਸ਼ ਐਵੇਂ ਉਹ ਕੋਈ ਲੰਮਾ ਚੌੜਾ ਪਰ ਆਦ ਨਹੀਂ ਰੱਖਿਆ, ਇਹਨਾਂ ਵੀ ਲੰਮਾ ਚੌੜਾ ਫਰਕ ਹੈ, ਠੀਕ ਹੋ ਗਿਆ। ਪਿਆਰ ਮੁਹੱਬਤ ਦਾ ਮੁੱਲ ਕੋਈ ਥੋੜਾ ਘਣਾ ਹੋ ਜੀ। ਬਹੁਤ ਮਿਹਰਬਾਨੀ, ਰੇਟ ਤੁਸੀਂ ਵੀਰਾਂ ਨੇ ਸੁਣ ਲਿਆ। ਕੋਈ ਵੀ ਵੀਰ ਭਰਾ ਖਰੀਦਣਾ ਚਾਹੁੰਦਾ, ਸਾਡਾ ਵਟਸਐਪ ਨੰਬਰ ਨੋਟ ਕਰ ਲਓ, 0322-7087-633, ਫਿਰ ਨੋਟ ਕਰ ਲਓ, 0322-7087-633, ਇਹੀ ਸਾਡਾ ਰਾਬਤਾ ਨੰਬਰ ਹੈ, ਇਹੀ ਸਾਡਾ ਵਟਸਐਪ ਨੰਬਰ ਹੈ। ਹੁਣ ਉਹਦੀ ਮਿਹਰਬਾਨ ਸਾਜਿਦ ਵੀਰ ਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।